ਖਾਸ ਤੌਰ 'ਤੇ ਵੱਡੇ ਨਾਮ ਜਿਹੜੇ ਜੇ ਜੇ ਪੀ ਦੇ ਵਿੱਚ ਹੈਗੇ ਨੇ ਉਹ ਚਾਹੇ ਦੁਸ਼ਯੰਤ ਚੌਟਾਲਾ ਦਾ ਹੋਵੇ, ਦਿਗਵਿਜੇ ਚੌਟਾਲਾ ਦਾ ਹੋਵੇ ਜਾਂ ਕੋਈ ਹੋਰ ਕੈਂਡੀਡੇਟ ਹੋਵੇ, ਤਾਂ ਫਿਲਹਾਲ ਇਹ ਵਿਧਾਨ ਸਭਾ ਦੀ ਪਿਕਚਰ ਬਣਦੀ ਨਜ਼ਰ ਆ ਰਹੀ ਹੈ। ਔਰ ਵਿਧਾਨ ਸਭਾ ਦੇ ਵਿੱਚ 90 ਦੇ ਵਿੱਚੋਂ 87 ਦੇ ਸਾਡੇ ਕੋਲ ਰੁਝਾਨ ਆ ਚੁੱਕੇ ਨੇ। ਔਰ ਇਹਨਾਂ ਰੁਝਾਨਾਂ ਦੇ ਵਿੱਚ ਕਾਂਗਰਸ ਬਿਲਕੁਲ 54 ਸੀਟਾਂ ਦੇ ਉੱਤੇ ਕਾਂਗਰਸ ਅੱਗੇ ਚੱਲ ਰਹੀ ਹੈ। ਇਸ ਸਭ ਦੇ ਵਿਚਾਲੇ ਥੋੜ੍ਹੀ ਦੇਰ ਦੇ ਵਿੱਚ ਕੁਝ ਹੀ ਪਲਾਂ ਦੇ ਵਿੱਚ ਇੱਕ ਬਹੁਤ ਵੱਡੀ ਖਬਰ ਅਸੀਂ ਲੈ ਕੇ ਆ ਰਹੇ ਹਾਂ ਤੁਹਾਡੇ ਤੱਕ, ਔਰ ਇਲੈਕਸ਼ਨ ਦੇ ਨਾਲ ਜੁੜੀ ਹੋਈ ਇੱਕ ਬਹੁਤ ਵੱਡੀ ਖਬਰ ਅਪਡੇਟ ਸਾਡੇ ਕੋਲ ਹੋਏਗਾ। ਇਸ ਸਮੇਂ ਦੀ ਬਹੁਤ ਅਹਿਮ ਅਤੇ ਵੱਡੀ ਖਬਰ ਹੈ। ਲਾਡਵਾ ਸੀਟ ਤੋਂ ਨਾਇਬ ਸੈਣੀ ਕਾਰਜਕਾਰੀ ਸੀਐਮ ਨੇ ਮੌਜੂਦਾ ਸਮੇਂ ਦੇ ਵਿੱਚ ਪਿੱਛੇ ਨੇ, ਲਾਡਵਾ ਸੀਟ ਤੋਂ ਸੀਐਮ ਸੈਣੀ ਪਿੱਛੇ ਹੋ ਗਏ ਨੇ। ਮੈਂ ਸਵੇਰੇ ਜ਼ਿਕਰ ਕਰ ਰਿਹਾ ਸੀ ਕਿ ਮੇਵਾ ਸਿੰਘ ਉੱਥੋਂ ਮੌਜੂਦਾ ਵਿਧਾਇਕ ਨੇ ਅਤੇ ਇੰਨੀ ਸੌਖੀ ਸੀਟ ਲਾਡਵਾ ਵਾਲੀ ਨਹੀਂ ਹੈਗੀ ਨਾਇਬ ਸੈਣੀ ਦੀ। ਫਿਲਹਾਲ ਨਾਇਬ ਸੈਣੀ ਪਿੱਛੇ ਚਲੇ ਗਏ ਨੇ, ਨਾਇਬ ਸੈਣੀ ਇਸ ਸਮੇਂ ਟ੍ਰੇਲ ਕਰਦੇ ਹੋਏ ਨਜ਼ਰ ਆ ਰਹੇ ਨੇ। ਕੁਝ ਤਸਵੀਰਾਂ ਸਾਡੇ ਕੋਲ ਪਹੁੰਚਣੀਆਂ ਨੇ, ਉਹ ਵੀ ਤੁਹਾਡੇ ਤੱਕ ਪਹੁੰਚਾਵਾਂਗੇ। ਔਰ ਹਰਿਆਣਾ ਦੀ ਪਿਕਚਰ ਬਿਲਕੁਲ ਵੱਖਰੀ ਬਣਦੀ ਹੋਈ ਨਜ਼ਰ ਆ ਰਹੀ ਹੈ। ਇਸ ਸਮੇਂ ਪਿੱਛੇ ਚੱਲ ਰਹੇ ਨੇ ਲਾਡਵਾ ਤੋਂ ਨਾਇਬ ਸੈਣੀ। ਨਾਇਬ ਸੈਣੀ ਨੇ ਪਹਿਲਾਂ ਸ਼ੁਰੂਆਤੀ ਤੌਰ ਦੇ ਵਿੱਚ ਬੈਲਟ ਪੇਪਰ ਦੇ ਵਿੱਚ ਬੇਸ਼ੱਕ ਲੀਡ ਹਾਸਲ ਕੀਤੀ ਸੀ, ਪਰ ਉਸ ਤੋਂ ਬਾਅਦ ਨਾਇਬ ਸਿੰਘ ਸੈਣੀ ਫਿਲਹਾਲ ਰੋਜ਼ਾਨਾ ਦੇ ਵਿੱਚ ਪਿੱਛੇ ਹੋਏ ਨੇ, ਪਛੜ ਗਏ ਨੇ। ਔਰ ਉਹਨਾਂ ਦੇ ਲਈ ਤਾਂ ਚੁਣੌਤੀਆਂ ਬਹੁਤ ਵੱਡੀਆਂ ਨੇ, ਇੱਕ ਪਾਸੇ ਬੀਜੇਪੀ ਦੀ ਓਵਰਆਲ ਪਰਫਾਰਮੈਂਸ ਔਰ ਦੂਜੇ ਪਾਸੇ ਖੁਦ ਦੀ ਸੀਟ। ਜੇਕਰ ਸੀਐਮ ਬਚਾਉਣ ਦੇ ਵਿੱਚ ਕਾਮਯਾਬ ਨਹੀਂ ਹੁੰਦੇ ਤਾਂ ਡੈਫੀਨੇਟਲੀ ਤੁਸੀਂ ਕਹਿ ਸਕਦੇ ਹੋ ਕਿ ਬਹੁਤ ਵੱਡਾ ਸੈਟਬੈਕ ਬੀਜੇਪੀ ਦੇ ਲਈ ਜ਼ਰੂਰ ਰਹੇਗਾ। ਪਰ ਕਾਬਲੇ ਗੌਰ ਹੈ ਕਿ ਅਜੇ ਬਿਲਕੁਲ ਸ਼ੁਰੂਆਤੀ ਰੁਝਾਨਾਂ ਦੇ ਮੁਤਾਬਿਕ ਹੈ, ਕਰੀਬ ਕਰੀਬ ਇੱਕ ਘੰਟਾ ਹੀ ਹੋਇਆ, ਅਜੇ 2 ਘੰਟਿਆਂ ਦਾ ਹੋਰ ਸਮਾਂ ਲੱਗੇਗਾ। 2 ਤੋਂ 2.5 ਘੰਟੇ ਤੁਸੀਂ ਕਹਿ ਸਕਦੇ ਹੋ ਕਿ ਜਦੋਂ ਪਿਕਚਰ ਸਾਡੇ ਸਾਰਿਆਂ ਦੇ ਸਾਹਮਣੇ ਹੋਏਗੀ, ਜਦੋਂ ਜਿੱਤ ਹਾਰ ਵਾਲੀ ਸਥਿਤੀ ਨਿਕਲਣੀ ਸ਼ੁਰੂ ਹੋਏਗੀ ਕਿ ਆਖਿਰ ਕੌਣ ਜਿੱਤ ਰਿਹਾ ਕੌਣ ਹਾਰ। ਔਰ ਇੱਕ ਹੋਰ ਸਾਡੇ ਕੋਲ ਅਪਡੇਟ ਆ ਰਿਹਾ ਥਾਨੇਸਰ ਤੋਂ, ਕਾਂਗਰਸ ਦੇ ਉਮੀਦਵਾਰ ਨੇ ਅਸ਼ੋਕ ਅਰੋੜਾ, ਇੱਕ ਵੱਡਾ ਨਾਮ ਹੈ ਅਸ਼ੋਕ ਅਰੋੜਾ, ਔਰ ਉਹ ਇਸ ਸਮੇਂ ਲੀਡ ਕਰਦੇ ਹੋਏ ਨਜ਼ਰ ਆ ਰਹੇ ਨੇ। ਥਾਨੇਸਰ ਵਿਧਾਨ ਸਭਾ ਸੀਟ ਦਾ ਮੈਂ ਜ਼ਿਕਰ ਕਰ ਰਿਹਾ, ਥਾਨੇਸਰ ਤੋਂ ਅਸ਼ੋਕ ਅਰੋੜਾ ਇਸ ਸਮੇਂ ਲੀਡ ਕਰਦੇ ਹੋਏ ਨਜ਼ਰ ਆ ਰਹੇ ਨੇ। ਕਾਂਗਰਸ ਦੇ ਤਾਂ ਬਹੁਤ ਸਾਰੇ, ਕਿਉਂਕਿ 57 ਤੱਕ ਕਾਂਗਰਸ ਇਸ ਸਮੇਂ ਪਹੁੰਚੀ ਹੋਈ ਹੈ, ਔਰ ਟੋਟਲ ਅੰਕੜਾ ਜੇਕਰ 90 ਦੀਆਂ 90 ਵਿਧਾਨ ਸਭਾ ਸੀਟਾਂ ਨੇ ਸਾਡੇ ਕੋਲ ਸਾਰਿਆਂ ਦੇ ਰੁਝਾਨ ਆ ਚੁੱਕੇ ਨੇ। ਜੇਜੇਪੀ ਅਤੇ ਆਮ ਆਦਮੀ ਪਾਰਟੀ ਦਾ ਖਾਤਾ ਹੁਣ ਤੱਕ ਨਹੀਂ ਖੁੱਲਿਆ ਇਹਨਾਂ ਰੁਝਾਨਾਂ ਦੇ ਵਿੱਚ, ਪਰ ਦੂਜੇ ਪਾਸੇ ਹਰਿਆਣਾ ਦੀਆਂ 90 ਦੀਆਂ 90 ਸੀਟਾਂ ਦੇ ਵਿੱਚੋਂ 57 ਸੀਟਾਂ ਦੇ ਉੱਤੇ ਕਾਂਗਰਸ ਲੀਡ ਕਰ ਰਹੀ ਹੈ, ਔਰ ਕਾਂਗਰਸ ਬਹੁਤ ਸਟਰੋਂਗਲੀ ਇਸ ਸਮੇਂ ਗਵਰਨਮੈਂਟ ਵਾਲੇ ਪਾਸੇ ਨੂੰ ਵੱਧਦੀ ਹੋਈ ਨਜ਼ਰ ਆ ਰਹੀ ਹੈ। ਹੁਣ ਕਿੰਨੇ ਰੁਝਾਨ ਟੁੱਟਣਗੇ, ਕਿਸ ਤਰੀਕੇ ਨਾਲ ਹੋਏਗਾ, ਕਿ ਬਹੁਤ ਵੱਡਾ ਕੋਈ ਉਲਫੇਰ ਹੁੰਦਾ ਨਹੀਂ ਹੁੰਦਾ, ਉਹ ਦੇਖਣਾ ਹੋਏਗਾ। ਪਰ ਬੀਜੇਪੀ 20 ਦੇ ਅੰਕੜੇ ਦੇ ਵਿੱਚ, ਫਿਲਹਾਲ 20 ਦੇ ਫੇਰ ਦੇ ਵਿੱਚ ਜ਼ਰੂਰ ਉਲਝੀ ਹੋਈ ਨਜ਼ਰ ਆ ਰਹੀ ਹੈ। ਔਰ ਦੂਜੇ ਪਾਸੇ ਜੰਮੂ ਕਸ਼ਮੀਰ ਦੇ ਵਿੱਚ ਵੀ ਸਥਿਤੀ ਬੀਜੇਪੀ ਦੇ ਲਈ ਫਿਲਹਾਲ ਕੋਈ ਬਹੁਤੀ ਸੁਖਾਵੀ ਨਹੀਂ ਹੈ, ਕਿਉਂਕਿ 86 ਸੀਟਾਂ ਦੇ ਉੱਤੇ ਰੁਝਾਨ ਆ ਚੁੱਕੇ ਨੇ, ਉਹਨਾਂ ਦੇ ਵਿੱਚੋਂ 41 ਸੀਟਾਂ ਦੇ ਉੱਤੇ ਫਿਲਹਾਲ ਇੰਡੀਆ ਅਲਾਇੰਸ ਅੱਗੇ ਨਜ਼ਰ ਆ ਰਿਹਾ ਹੈ, ਯਾਨੀ ਕਿ ਉੱਥੇ ਵੀ ਸਰਕਾਰ ਬਣਾਉਣ ਤੋਂ ਕੁਝ ਜ਼ਿਆਦਾ ਦੂਰ ਨਹੀਂ ਹੈ, ਔਰ ਬੀਜੇਪੀ ਉੱਥੇ ਵੀ ਪਛੜਦੀ ਹੋਈ ਨਜ਼ਰ ਆ ਰਹੀ ਹੈ। ਸਿਰਫ 28 ਸੀਟਾਂ ਦੇ ਉੱਤੇ ਹੀ ਬੀਜੇਪੀ ਇਸ ਸਮੇਂ ਜੰਮੂ ਕਸ਼ਮੀਰ ਦੇ ਵਿੱਚ ਲੀਡ ਕਰ ਰਹੀ ਹੈ। ਜਦਕਿ ਹਰਿਆਣਾ ਦਾ ਅਸੀਂ ਜ਼ਿਕਰ ਕਰੀਏ ਤਾਂ ਹਰਿਆਣਾ ਦੇ ਵਿੱਚ ਤਾਂ ਬਿਲਕੁਲ ਬੀਜੇਪੀ ਬਹੁਤ ਦੂਰ ਹੈ ਫਿਲਹਾਲ ਰੁਝਾਨਾਂ ਦੇ ਵਿੱਚ ਸਰਕਾਰ ਬਣਾਉਣ ਤੋਂ, ਤਾਂ ਇਹ ਅੰਕੜਾ ਵੀ ਤੁਹਾਡੇ ਸਾਹਮਣੇ ਆ ਗਿਆ ਜੰਮੂ ਕਸ਼ਮੀਰ ਦਾ, ਅਸੀਂ ਪੂਰਾ ਅੰਕੜਾ ਤੁਹਾਨੂੰ ਦਿਖਾ ਰਹੇ ਹਾਂ। ਜਿਹੜਾ 45 ਨੰਬਰ ਤੁਸੀਂ ਵਿਚਾਲੇ ਦੇਖ ਰਹੇ ਹੋ, 45 ਨੰਬਰ ਹੈ ਸਰਕਾਰ ਬਣਾਉਣ ਦੇ ਲਈ, ਔਰ ਉਸ ਤੋਂ ਬਾਅਦ ਫਿਲਹਾਲ 41 ਨੰਬਰ ਦੇ ਉੱਤੇ ਕਾਂਗਰਸ ਪਲੱਸ NCP ਪਹੁੰਚੇ ਹੋਏ ਨੇ। ਕਾਂਗਰਸ ਅਤੇ ਨੈਸ਼ਨਲ ਕਾਨਫਰੰਸ ਦੇ ਵਿਚਾਲੇ ਦੇ ਗਠਬੰਧਨ ਸੀ, ਔਰ PDP ਵੀ ਬਹੁਤ ਪਛੜੀ ਹੈ, ਸਿੱਧਾ ਮੁਕਾਬਲਾ ਕਾਂਗਰਸ NCP ਅਤੇ BJP ਦੇ ਵਿਚਾਲੇ ਹੀ ਰਹਿ ਗਿਆ। PDP ਮਹਿਬੂਬਾ ਮੁਫਤੀ ਵਾਲੀ ਪਾਰਟੀ ਕੋਈ ਜ਼ਿਆਦਾ ਅਸਰ ਨਹੀਂ ਛੱਡ ਸਕੀ, ਔਰ ਇਸਦਾ ਮਤਲਬ ਇਹ ਵੀ ਹੈ ਕਿ ਜੇਕਰ ਸਰਕਾਰ ਬਣਾਉਣ ਦਾ ਜ਼ਿਕਰ ਹੋਏਗਾ, ਜੇ ਨੰਬਰ ਪੂਰੇ ਨਹੀਂ ਹੁੰਦੇ ਕਾਂਗਰਸ ਦੇ ਕੋਲ, ਤਾਂ PDP ਇੱਕ ਰੋਲ ਪਲੇ ਕਰ ਸਕਦੀ ਹੈ। ਜੇ 46 ਦੇ ਅੰਕੜੇ ਤੱਕ ਇੰਡੀਆ ਅਲਾਇੰਸ ਨਹੀਂ ਪਹੁੰਚਦਾ, ਇਹ ਜੰਮੂ